जी का खालसा वाहेगुरु जी की फतेह। अज सवेरे सवेरे सज रही केबल खराब हो गई पिंड भैनी की, तो मुंडे ने करता फोन। यह हैगा जी, सत श्रीकाल बुलाओ। सत श्रीकाल जी थानू सारे। हाँ, यह हैगा जी राजू का भाणजा, जिदे पिछे जे मैं चैनल की प्रमोशन भी की थी, तो वह सामने चलता टीवी, क्योंकि मेरे को चार पिंडा दे विच मैं केबल का बिजनेस भी किया होया। तो अज सवेरे ही रात कित ना इतने जी सप्लाई रखी, भी सप्लाई की तार खुल गई सी, करके फिर सूँ पता भी सर्दियों में बच्चों संभालना बड़ा मुश्किल हो जाता है, भी बच्चे चलो टीवी टूवी देखी जाते, तीन चार जने ने फोन कराया, फिर सजरी उठती सारे पहला मां भी यही काम करके आव आँदी सारे ठीक करे आ ठीक करने के बाद चलो हूँ इतने कहें भी थोड़ा चला चाह पिला के भेजना है, भी तुम सजरे सजरे आ गए, बाहर धुंद बहुत है, फिर हम चाह पीने वास्ते उरे बैठे हैं। तो और चल पी, तो उधर मेहर सिंह का आ रहा फोन, कहना भी मैं तेरे नवे मकान के आएगा, कोई सलाह मशवरा करना है, चलो जाके उत्थे हम सलाह मशवरा करते हैं, देखते हैं क्या कहता। वो सेवा शुरू हो गई, घरद ने बड़ा माणदान किया है, गाजर पाक भी दिता इन्होंने, नाल पाया दुध में पत्ते, कहने भी ठंड बहुत है, पर हम मैं गाजर पाक तो भी ख्याल आया भी ये जो स्वीट डिश है ये बनाई जाए, हूँ घर देखते हैं, करदा अपनी वाइफ के नाल सलाह तो बनाने जी। फिर पहुँच गए हैं, मेहर सिंह भी बैठा है, तो डॉन भी आ गया इन्ने बच्चे बाहर। हाँ, वाहगुरु जी खालसा वाहगुरु जी फतेह। करती जी तेरी फतेह प्रवान है जी, सारे तेरी फतेह फतेह प्रवान कर लियो जी। भी बाहर टुक टुक बहुत हो रही है, अपने मिस्त्री साहब लगे हुए हैं टुक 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 करन, वह भी बाज बच्चे आई जानी कि महसूस ना करो। पूरे चार दिन ला के आया है फतेहगढ़ साहब। ਬਈ ਕਿਆ ਕੀਤਾ ਚਾਰ ਦਿਨਾਂ ਦੇ ਵਿੱਚ, ਪਹਿਲਾਂ ਮੈਨੂੰ ਦੱਸਿਓ ਪਹਿਲੇ ਦਿਨ ਕਿਆ ਕੀਤਾ? ਬਾਬਾ ਜੀ ਪਹਿਲੇ ਦਿਨ ਤਾਂ ਖੀਰ ਦਾ ਲੰਗਰ ਲਾਇਆ ਆਪਣੇ ਪਿੰਡ, 25 ਤਰੀਕ ਦਾ 25 ਦਿਨ ਦਾ ਹੋ ਗਿਆ, ਸਾਰਾ ਨੂੰ ਪਤਾ ਪੂਰੀ ਬਣਾਈ ਹੈ, ਹਾਂਜੀ ਸੇਵਾ ਕਰੀ 25 ਤਰੀਕ ਲੰਗਰ ਲਾ ਕੇ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਗਏ, ਹਾਂ ਉਹ ਦੂਏ ਦਿਨ ਵੀ ਸੇਵਾ, ਤੀਜੇ ਦਿਨ ਵੀ, ਚੌਥੇ ਦਿਨ ਵੀ ਉੱਥੇ ਸੇਵਾ। ਹਾਂਜੀ, ਫਿਰ ਤੇਰਾ ਜਿਹੜਾ ਫੋਨ ਹੈ ਪਹਿਲੇ ਦਿਨ ਤੇ ਹੀ ਬੰਦ ਹੋ ਗਿਆ ਉਹ? ਮੈਂ ਬਾਬਾ ਜੀ ਫੋਨ ਗਿਰੇ ਕਿ ਜੇ ਆਪਾਂ ਮੱਥਾ ਟੇਕਣ ਗਏ ਉਹਦੇ ਬਾਅਦ ਬਾਹਰ ਨੂੰ ਆਇਆ ਮਾੜਾ ਆ, ਸੜਕ ਨੂੰ ਮੇਨ ਜੋਤੀ ਸਰੂਪ ਵੱਲ ਜੇ ਦੇਖਿਆ ਫੋਨ ਹੀ ਨਹੀਂ ਹੈਗਾ ਜੇ ਮੈਂ ਲੰਗਰ ਚੱਲ जलेबी जलूबियां लंगर कितने लाऊंगे? अच्छा लाऊंगे, हाँ कोई गल नहीं, हम देखते हैं शायद देसी घी की जलेबियां का लंगर भी लग जाए। हर वो प्लैन करना जी, मीटिंग होनी है, देखते हैं क्या मीटिंग होनी, सोफे पर बह के मीटिंग होनी है। मेरे फिर अज भी तेरी मैं फोन नहीं लगती, हवा चल भी नाले धुप नहीं हैगी, स्परे का तो बड़ा मुश्किल हो, खेत कहीं भी गेड़ा मार के आना, जी बापा जी ने स्परे करवाई थी उत्थे, फादर साहब ने देख के आना भी माड़ा मोटा अपने सब है कि नहीं किमें, हाँ मंड च मार के आना गेड़ा, चाहे मोटरसाइकिल इतें ही खड़ा है। चलते हैं होर डाउन, ठीक है कोई नवी ताजी? ठीक है, सेवा वाले दिन उसे वधिया निकलिया ना, पर मैं ऐ पता लगा सी कहिंदे वी दो कु मुंडिआं ने उत्थे सुखा जा पी लिया, तां है सुखा पी लिया जा टाइट हो गए, ओ न्याणे ते उहनां ने कद पीता नहीं ना। अच्छा अच्छा, ए चीज़ दी डिग्री नहीं हैगी, इहदी डिग्री नहीं है, चाहीदा नहीं हैगा, तूं पर रोक के कद नहीं हो ਬਾਬੇ ਮੈਂ ਨਾਲ ਤਾਂ ਸੇਵਾ ਕਰਨੀ ਸੀ, ਤਾਂ ਨਾਲ ਕੇ ਅੰਦਰ ਵੀ ਸੇਵਾ ਨੂੰ ਆਓ, ਸਾਡੇ ਨਾਲ ਕਿਤੇ ਮਗਰ ਲਾਦੇ ਤੇ। ਅੱਛਾ ਉਹ ਆਪਣਾ ਘੁੰਮਦੇ ਆ, ਘੁੰਮਦੇ ਆ, ਉਹਦਾ ਸ਼ਾਮ ਨੂੰ ਲੱਗੇ ਜਾ ਲੜਦੇ ਟਰੇਲੇ ਨਵੇਂ ਮੁੰਡੇ ਤੇ, ਤਾਂ ਕਰਕੇ ਲੱਗ ਨਾਲੇ ਪਤਾ ਲੱਗ ਗਿਆ, ਉਹ ਕੰਨਾਂ ਲਾਉਂਦੇ ਹੋਣੇ ਹੱਥ, ਉਹਦਾ ਕਿਹਨੇ ਸਭਾ ਨੂੰ ਨਹੀਂ ਜਾਣਾ ਸੀ, ਕੋਟਾ ਦੂਰ ਦੀ ਗੱਲ ਆ, ਕੋਟਾ ਤਾਂ ਦੂਰ ਦੀ ਗੱਲ ਹੈ, ਵੀ ਸਭਾ ਨੂੰ ਨਹੀਂ ਜਾਣਾ ਹੈ, ਗੱਲ ਤਾਂ ਤੇਰੀ ਠੀਕ ਹੈ, ਇੱਕ ਕਵੇ ਟਰੇਲਾ ਹੀ ਘੁੰਮਦਾ ਕਹਿੰਦਾ, ਇੱਕ ਕਵੇ ਟਰੇਲਾ ਹੀ ਪਲਟ ਗਿਆ, ਦੇ ਉਲਟੀਆਂ ਬਰਾਲ ਦਾ। ਅੱਛਾ ਹੁੰਦਾ ਇਕੜੀ ਤੋਂ ਮਾਤਾ ਹੋਏ, ਮੈਨੂੰ ਪਤਾ ਵੀ ਐ ਹੁੰਦਾ, ਇੱਕ ਗੱਲ ਆ ਬਾਬੇ ਦਿਮਾਗ ਬਹੁਤ ਚੱਲਦਾ ਉਹ ਚੀਜ਼ ਨਾ ਖਾ ਕੇ ਪੀ ਕੇ ਖਾ ਕੇ, ਜੇ ਲਿਮਿਟ ਵਿੱਚ ਹੋ, ਜਿਹੜੀ ਫੋਰਨ ਕੰਟਰੀ ਹੈ ਨਾ, ਫੋਰਨ ਕੰਟਰੀ ਦੇ ਵਿੱਚ ਨਾ ਇਹ ਬੂਟਾ ਹੈ ਨਾ ਜਿਹੜਾ, ਇਹ ਪਰਮਿਸ਼ਨ ਗੱਲ ਲੱਗਦਾ, ਜਿਹੜਾ ਭੰਗ ਦਾ ਬੂਟਾ ਆਪਣੇ ਤਾਂ ਪੰਜਾਬ ਵਿੱਚ ਤਾਂ ਸਾਨੂੰ ਥਾਂ ਥਾਂ ਇੱਦਾਂ ਹੀ ਖੜੇ ਨਾ, ਅਤੇ ਉਹ ਪਰਮਿਸ਼ਨ ਗੱਲ ਲੱਗਦਾ, ਅਤੇ ਨਾ ਜਿਹੜੇ ਡਾਕਟਰ ਉੱਧਰ ਯੂਜ਼ ਕਰਦੇ, ਜਿਹੜੇ ਮਤਲਬ ਮੈਂਟਲੀ ਅਪਸੈਟ ਲੋਕ ਆ ਨਾ, ਉਹਨਾਂ ਦੇ ਉੱਪਰ ਯੂਜ਼ ਕਰਦੇ ਆ ਉਹ, ਫਿਰ ਵੀ ਮਤਲਬ ਦਿਮਾਗ ਕੰਮ ਕਰਨ ਲੱਗ ਜਾਂਦਾ ਇਹਦੇ ਨਾਲ, ਇਹ ਹੈ ਤਾਂ ਹੈ, ਮੈਂ ਵੀ ਬਹੁਤ ਟਾਈਮ ਪਹਿਲਾਂ ਇੱਕ ਵਾਰ ਯੂਜ਼ ਕੀਤਾ ਸੀਗਾ ਇਹ, ਜੇ ਤਾਂ ਐਜ਼ ਏ ਮੈਡੀਸਨ ਲਓ ਇਹਨੂੰ ਫਿਰ ਤਾਂ ਠੀਕ ਆ, ਜਿਹੜੇ ਬੰਦੇ ਨਸ਼ੇ ਦੇ ਤੌਰ 'ਤੇ ਪੀਂਦੇ ਉਹਨਾਂ ਵਾਸਤੇ ਭਾਈ ਗਲਤ ਹੈ, ਇੱਕ ਖੁਸ਼ਕ ਹੁੰਦਾ ਇਹ, ਪਰ ਪਤਾ ਨਹੀਂ ਲੱਗਦਾ ਐਵੇਂ, ਫਿਰ ਨਸ਼ਾ ਤਾਂ ਫਿਰ ਤੁਹਾਨੂੰ ਪਤਾ ਕੋਈ ਵੀ ਚੀਜ਼ ਦਾ ਕਰ ਲਓ ਆਪਾਂ ਉਹ ਸਾਰਾ ਖਰਾਬ ਹੀ ਹੁੰਦਾ, ਨਸ਼ਾ ਹੀ ਹੈ, ਇਹ ਤਾਂ ਗੱਲ ਹੈ ਹੀ ਆ, ਮੰਨਣੇ ਵਾਲੀ ਆ। ਹੋਰ ਫਿਰ ਹੁਣ ਕਿੱਧਰ ਕੰਮ ਕਰ ਲਾਉਣਾ ਹੁਣ ਮੈਂ ਡੋਨ ਬੱਦੀ ਲਾਉਣਾ ਜੀ, ਬੱਦੀ। ਅੱਛਾ ਬੱਦੀ ਜਾਣਾ ਕੰਮ, ਹੈ ਚਲੋ ਜੀ, ਮੁੰਡਾ ਮਿਹਨਤੀ ਹੈ ਜੀ, ਕੰਮ ਕਾਰ ਵੀ ਕਰਦਾ, ਸੇਵਾ ਵਿੱਚ ਵੀ ਨਿਪੁੰਨ ਹੈ, ਚਾਰੇ ਪਾਸੇ ਨੂੰ ਮਤਲਬ ਕਿ ਆਓ ਭਗਤ ਵੀ ਕਰਦਾ ਜੀ, ਗੁੱਸੇ ਵਾਲੇ ਨਾਲ ਗੁੱਸੇ 'ਚ ਵੀ ਰਹਿੰਦਾ ਇਹ,
ਜਿਹਦੇ ਨਾਲ ਪਿਆਰ ਕਰਦਾ ਉਹਦੇ ਨਾਲ ਬਹੁਤ ਪਿਆਰ ਮੁਹੱਬਤ ਨਾਲ ਰਹਿੰਦਾ ਹੈ, ਘੈਂਟ ਬੰਦਾ ਹੈ। ਰਾਜੂ ਕਿੱਧਰ ਰਹਿੰਦਾ? ਰਾਜੂ ਕੰਮ ਕਾਰ ਆਪਣਾ ਰੇਹੜੀ ਲੈ ਕੇ ਲੰਘ ਗਿਆ। ਆਪਣਾ ਰੇਹੜੀ ਲੈ ਕੇ ਲੰਘ ਜਾਂਦਾ, ਉਹ ਵੀ ਗੱਲ ਤੇਰੀ ਠੀਕ ਹੈ। ਹੁਣ ਯਾਰ ਰਾਤ ਦੀ ਕੇਬਲ ਬੰਦ ਹੋਈ ਸੀ ਤੁਹਾਡੇ ਪਿੰਡ, ਉਹ ਸਵਾਰ ਕੇ ਆਇਆ, ਤਾਰ ਜੀ ਹਿੱਲ ਗਈ ਸੀ ਉੱਥੇ, ਉਹ ਕਰਕੇ ਸੈੱਟ ਜੀ ਆਇਆ। ਕਿਉਂਕਿ ਹੁਣ ਤੈਨੂੰ ਪਤਾ ਵੀ ਸਰਦੀਆਂ ਦੇ ਦਿਨ ਨਿਆਣੇ ਨਿਊਣੇ ਰਜਾਈਆਂ 'ਚ ਬਿਠਾਲਣੇ ਬਹੁਤ ਔਖੇ, ਇੱਦਾਂ ਕਾਰਟਨ ਕੂਟਨ ਲਾ ਦਿੰਦੇ, ਜਾਂ ਕੋਈ ਆਪਣੇ ਸੀਰੀਅਲ ਦੇਖੀ ਜਾਂਦਾ, ਕੋਈ ਫਿਲਮਾਂ ਦੇਖਦਾ, ਆਹ ਗੱਲਾਂ ਬਾਤਾਂ ਇੱਥੇ ਚੱਲੀ ਜਾਂਦੀਆਂ। ਚਲੋ ਜੀ, ਹੁਣ ਤੁਹਾਨੂੰ ਥੋੜ੍ਹੀਆਂ ਤਸਵੀਰਾਂ ਹੋਰ ਦਿਖਾਉਂਦੇ ਆਪਾਂ ਖੇਤਾਂ ਦੀਆਂ, ਜਿੱਥੇ ਸਰਦਾਰ ਸਾਹਿਬ ਨੇ ਸਾਡੇ ਨੇ ਸਪਰੇਅ ਕਰਵਾਈ ਹੈ ਬੰਦੇ ਨੂੰ ਕਹਿ ਕੇ, ਵੀ ਉੱਥੇ ਕਿਵੇਂ ਹੈ ਕਿਵੇਂ ਨਹੀਂ ਹੈ, ਦੇਖਦੇ ਚੱਲ ਕੇ। ਖੇਤਾਂ ਦੇ ਵਿੱਚ ਹੁਣ ਮਿਹਰ ਸਿੰਘ ਜਾਂਦਾ, ਉਹ ਸਾਹਮਣੇ ਤੁਰਿਆ, ਕਹਿੰਦਾ ਮੈਂ ਪਰਲੀ ਸਾਈਡ ਦੇਖ ਕੇ ਆਉਂਦਾ ਅਤੇ ਬੰਦੇ ਨੂੰ ਮਿਲ ਕੇ ਆਉਂਦਾ। ਕਹਿੰਦਾ ਨਾਲੇ ਕਣਕ ਜਿਹੜੀ ਗੰਨਾ ਪੱਟ ਕੇ ਬੀਜੀ ਸੀਗੀ ਆ ਗਈ ਆ ਤਕਰੀਬਨ ਬਾਈ ਸਾਰੀ, ਉਹ ਬਾਹਰ ਉਹ ਦੇਖ ਸਕਦੇ ਹੋ ਬਹੁਤ ਵਧੀਆ ਜਾਮਾ ਆਇਆ ਵਾ। ਹੁਣ ਬਸ ਥੋੜ੍ਹੀ ਜਿਹੀ ਹੋਰ ਹੋ ਜਾਵੇ ਕੈਮ, ਵਿਚਾਰੀ ਨੂੰ ਫਿਰ ਗਿਰੇ ਰੂਹ ਜਾ ਮਾਰ ਕੇ ਫਿਰ ਰਲਾਈਏ ਦੂਈ ਦੇ ਬਰਾਬਰ। ਤੁਸੀਂ ਦੇਖੋ ਇੰਤੇ ਆਉਂਦੇ ਰਹਿੰਦੇ ਸੀ, ਬੂਟੇ ਬਹੁਤ ਸੋਹਣੇ ਲੱਗਦੇ ਨੇ। ਹਾਂ ਦੇਖੋ ਵੀ ਜੰਮੇ ਸਾਰੇ ਨਿਕਲੇ ਬਾਹਰ ਸਾਰੇ। ਚਲੋ ਅਤੇ ਇੱਧਰ ਹਲ ਚੂਹਾ ਭਾਅ ਜੀ ਸਾਡਾ ਖੜਾ ਨਹੀਂ ਛੱਡਦਾ, ਇਹਨੇ ਖਲ ਪੜ ਪੜ ਫਿਰ ਦੁਖੀ ਲੱਗਿਆ ਵਾ ਕਾਰਨ, ਕਿਉਂਕਿ ਇੱਥੇ ਗੰਨਾ ਸੀ, ਗੰਨਾ ਹੁੰਦਾ ਥੋੜ੍ਹਾ ਜਿਹਾ ਮਿੱਠਾ, ਤੁਹਾਨੂੰ ਨੌਲੇਜ ਰੱਖਦੇ ਹੋ, ਸ਼ੂਗਰ ਕੇਨ, ਉਹ ਸਾਹਮਣੇ ਗੰਨਾ ਖੜਾ। ਹੁਣ ਪਰਚੀ ਆਉਣ ਵਾਲੀ ਹੈ ਇੱਕ ਦੋ ਤਿੰਨ ਦਿਨ ਵਿੱਚ, ਫਿਰ ਉਹ ਹੈ ਇੱਧਰ ਪਾਸੇ ਬਿੰਦਰ, ਬਿੰਦਰ ਦਾ ਵੀ ਸੋਹਣਾ ਚਮਕਦਾ। ਅਤੇ ਇੱਧਰ ਹਮੇਰ ਵਾਲੀ ਸਾਈਡ ਵੀ ਪੱਤਾ ਪੁੱਤਾ ਜਿਹਾ ਚੁੱਕਣਾ ਪੈਣਾ ਇੱਕ ਦੋ ਵਾਰ ਹੋਰ ਹਲ, ਬਾਕੀ ਦੇਖਦੇ ਹਾਂ ਅੱਗੇ। ਹੁਣ ਅਗਲੀ ਉੱਥੇ ਜਾਣਾ ਹੈ ਦੇਖਣ ਵਾਸਤੇ, ਜਿਹੜੇ ਮੈਂ ਠੇਕੇ ਪਰ ਜ਼ਮੀਨ ਲੱਤੀ ਵੀ ਹੈ, ਅੱਜ ਤੁਹਾਨੂੰ ਦਿਖਾਉਂਦਾ ਮੈਂ ਉੱਥੇ ਸਾਰੇ ਦਾ ਸਾਰਾ ਕਿਆ ਪ੍ਰੋਸੈਸ ਆ ਉੱਥੇ ਦਾ, ਮੈਂ ਕਿਵੇਂ ਆ। ਇੱਕ ਮਕਾਨ ਵੀ ਹੈਗਾ ਸਾਡੇ ਕੋਲ ਉੱਥੇ ਠੇਕੇ ਦੇ ਉੱਪਰ, ਉਹ ਵੀ ਦਿਖਾਊਂਗਾ ਤੁਹਾਨੂੰ ਸਾਰਾ ਹੀ। ਉਹ ਚੱਲੀਏ ਫਿਰ ਮੇਰਾ ਆਏ ਨੂੰ ਲਿਆਵਾਂ ਮੋਟਰਸਾਈਕਲ ਉੱਧਰ ਨੂੰ ਹੈ, ਠੀਕ ਆ। ਲਓ ਜੀ ਆ ਕਣਕ ਇੱਧਰ ਪਾਣੀ ਮੈਨੂੰ ਲਾਤਾ ਹੈਗਾ ਪਾਣੀ। ਚਲੋ ਜੀ ਹੁਣ ਅਗਲੀ ਪਿਕਚਰ ਦੇਖੋ, ਮੰਡ ਵਿੱਚ ਸੁਰਤਾਂਪੁਰ ਫਾਰਮ ਦੇ ਵਿੱਚ ਜਿਹੜੀ ਠੇਕੇ ਪਰ ਜ਼ਮੀਨ ਲੱਤੀ ਹੋਈ ਹੈ ਜੀ। ਸਾਡੇ ਘਰ ਇੱਕ ਮੈਂਬਰ ਹੋਰ ਰਲ ਗਿਆ ਰਸਤੇ ਦੇ ਵਿੱਚ ਆਉਂਦਾ ਆਉਂਦਾ, ਰਾਜੂ ਡੀਜੇ ਡੀਜੇ ਸਤਿ ਸ਼੍ਰੀ ਅਕਾਲ ਜੀ। ਬੁਲਾਉਣੀ ਸਤਿ ਸ਼੍ਰੀ ਅਕਾਲ ਜੀ, ਗੱਲਾਂ ਮੇਰੇ ਜਿੰਨੇ ਵੀ ਬੰਦੇ ਮੇਰੇ ਕੋਲ ਆਉਂਦੇ ਸਾਰੇ ਗੱਲਾਂ ਚੁੱਪਣ ਲੱਗਿਆ ਮੇਰ ਸੀ ਬਾਈ ਦੇ ਲੈ ਕੇ ਦੋ ਬੋਰੀਆਂ ਦਾ ਸਵਾਦ ਲੈ ਲਈਏ, ਗੰਨੇ ਦਾ ਸਵਾਦ ਲੈਣਾ ਤਾਂ ਹੈ ਮਿੱਠਾ ਖੱਟਾ ਕੱਦਾ ਝੂਬਦਾ ਕਰ ਕਰ ਕਰਕੇ ਮੈਨੂੰ ਕੁਚੀਚੀਆਂ ਆਈ ਜਾਂਦਾ। ਇਹ ਜੀ ਇੱਥੇ ਹੈਗਾ ਜਿਹੜਾ ਸਾਰਾ ਕੁਛ ਜਮੀਨ ਤਾਂ ਲੱਤੀ ਹੋਈ ਹੈ, ਜਿਹੜੀ ਲੱਤੀ ਹੋਈ ਆ ਆਪਣੇ ਫਾਲੇ ਫੂਲੇ ਪਏ ਆ। ਅਤੇ ਆਹ ਤੁਸੀਂ ਦੇਖੋ ਸਾਹਮਣੇ ਫਾਦਰ ਸਾਹਿਬ ਨੇ ਬਾਗਬਾਨੀ ਦਾ ਪ੍ਰੋਜੈਕਟ ਬਣਾਇਆ ਹੋਇਆ ਸਾਰੇ ਦਾ ਸਾਰਾ, ਇਹ ਤੁਸੀਂ ਦੇਖ ਸਕਦੇ ਆ ਟੋਟਲ ਮਕਾਨ ਆ ਜਿਹੜਾ ਇਹ ਆਪਣੇ ਕੋਲ ਆ ਇਹ ਸਾਰੇ ਦਾ ਸਾਰਾ। ਅਤੇ ਡੰਗਰ ਵੱਛਾ ਸਾਡਾ ਜਿਹੜਾ ਹੈਗਾ ਉਹ ਵੀ ਇੱਥੇ ਰੱਖਿਆ ਵਾ ਪਿਛਲੇ ਦੋ ਤਿੰਨ ਸਾਲ ਤੋਂ। ਅਤੇ ਮੇਰਾ ਅੱਜ ਦਾ ਬਲੌਗ ਤੁਸੀਂ ਦੇਖੀ ਚਲੋ ਵੀ ਕਿਆ ਕੁਛ ਹੈਗਾ। ਇਹ ਮੌਸਮ ਠੰਡਾ, ਧੁੱਪ ਚੜ੍ਹ ਗਈ ਹੁਣ ਜਿੱਦਾਂ ਹੁੰਦੇ ਆ। ਆਹ ਸਾਡਾ ਤੂੜੀ ਭਰੀ ਹੋਈ ਇੱਥੇ ਗੋਦਾਮ ਬਣਾਇਆ ਵਾ ਤੂੜੀ ਦਾ। ਅਤੇ ਬਾਕੀ ਆਹ ਇੱਥੇ ਡੰਗਰ ਹੁਣ ਆਪਣੇ ਧੁੱਪ ਦੇ ਵਿੱਚ ਆਰਾਮ ਗਲਾਇਸ਼ ਕਰ ਰਹੇ ਨੇ, ਦੇਖ ਸਕਦੇ ਹੋ ਹੈਂ। ਹਾਂ ਦੇਖੋ ਅਤੇ ਇੱਧਰ ਆ ਗਿਆ ਜੀ, ਅਤੇ ਕਈ ਰੂਮ ਆ ਜੀ ਅੰਦਰ ਅੰਦਰ। ਇੱਧਰ ਦੋ ਦੋ ਰੂਮ ਆਹ ਹੋ ਗਏ, ਇੱਕ ਆਹ ਹਾਲ ਹੋ ਗਿਆ, ਹਾਲ ਦੇ ਪਿਛਲੇ ਪਾਸੇ ਰੂਮ ਹੈ, ਇੱਕ ਰੂਮ ਆਹ ਯਾਰ ਕਿਚਨ ਹੈਗਾ, ਅਤੇ ਉਹ ਉੱਪਰ ਚੋਰਾ ਵੀ ਹੈਗਾ। ਅਤੇ ਬਾਕੀ ਤੁਹਾਨੂੰ ਹੁਣ ਦੂਸਰੇ ਇੱਥੇ ਟੋਕਾ ਕਰਨ ਨੂੰ ਮੋਟਰ ਵਗੈਰਾ ਸਾਰਾ ਕੁਛ, ਅਤੇ ਹੋਰ ਵੀ ਦਿਖਾਉਂਦਾ ਤੁਹਾਨੂੰ ਦੂਸਰੇ ਕੈਮਰੇ ਦੇ ਨਾਲ। ਇੱਥੇ ਆਪਣੇ ਕੋਲ ਜਿਹੜੀ ਮੋਟਰ ਹੈਗੀ ਹੈ, ਪਾਵਰ ਕਨੈਕਸ਼ਨ ਮਿਲਿਆ ਹੋਇਆ ਆਪਾਂ ਨੂੰ। ਅਤੇ ਆਹ ਜੀ ਆਪਣੀ ਇੱਧਰ ਬੀਜੀ ਹੋਈ ਕਣਕ, ਇਹ ਕਣਕ ਕਾਫੇ ਇੱਥੇ ਮੇਰੇ ਕੋਲ ਹੈਗੇ ਆ 9 ਕਿੱਲੇ ਕਣਕ ਦੇ। ਅਤੇ ਇੱਧਰ ਨਾਲ ਹੀ ਆਪਣੇ ਕੋਲ ਆਹ ਬਰਸੀਨ ਬੀਜੀ ਹੋਈ ਹੈਗੀ ਹੈ ਡੰਗਰਾਂ ਦੇ ਵਾਸਤੇ, ਬਹੁਤ ਸਮਝ ਲਓ ਵੀ 5-7 ਗੱਡਿੰਗਾਂ। ਅਤੇ ਇੱਧਰ ਦੁਕਾਨਾਂ ਤੁਹਾਨੂੰ ਹੋਰ, ਇੱਥੇ ਵੀ ਸਾਡੀ ਆਹ ਬਾਗਬਾਨੀ ਜੀ ਹੁੰਦੀ ਹੈ। ਸਰਦਾਰ ਜੀ ਸਾਡੇ ਨੇ ਦੇਖਿਆ ਵੀ ਆਹ ਜਗ੍ਹਾ ਹੈਗੀ, ਇਹਨੂੰ ਸਵਾਰ ਕੇ ਇਹਦੇ ਵਿੱਚ ਆਹ ਬੈਂਗਣੀ ਦੇ ਬੂਟੇ ਹੋ ਗਏ, ਮਿਰਚਾਂ ਦੇ ਬੂਟੇ ਹੋ ਗਏ, ਗਾਹਾਂ ਹੋ ਗਈ, ਹਲਦੀ, ਹਲਦੀ ਸਾਡੀ ਸਾਲ ਦੀ ਹੋ ਜਾਂਦੀ ਆ। ਆਕਣੀ ਥੋੜ੍ਹੀ ਥੋੜ੍ਹੀ ਜਗ੍ਹਾ ਲਾ ਦਿੰਦੇ ਜਿੱਥੇ ਬੇਟੀ ਜੀ ਜਗ੍ਹਾ ਪਈ ਹੁੰਦੀ ਨਾ, ਉੱਥੇ ਅਸੀਂ ਹਲਦੀ ਦੱਬ ਦਿੰਦੇ ਹਾਂ ਆਪਣੀ। ਅਤੇ ਆਹ ਬਰਸੀਨ ਦੇਖੋ ਤੁਸੀਂ, ਆਹ ਸਾਗ ਬਹੁਤ ਵਧੀਆ ਹੋਇਆ ਵਾ ਜੇ। ਹੁਣ ਮੈਂ ਕਿਵੇਂ ਕਹਾਂ ਤੁਹਾਨੂੰ ਵੀ ਤੁਸੀਂ ਆ ਜਾਓ ਭਾਈ, ਲੈ ਜਾਓ ਆ ਕੇ ਸਾਗ ਹੈਂ। ਆਹ ਹੈਗਾ ਜੀ ਸਾਗ, ਇਹ ਥੋੜ੍ਹਾ ਲੇਟ ਬੀਜਿਆ ਸੀ, ਹੁਣ ਸਾਗ ਵੀ ਖਾਂਦੇ ਨਾਲ ਦੀ ਨਾਲ। ਅਤੇ ਮੂਲੀਆਂ,
मूली सलगम सलगम तो हुण मैं एक खाऊंगा भी सलगम तो शरीर लई बहुत ज़्यादा जरूरी है खाने खानी चाहिए है तो देख सकते हो तुसी चारे पासे हरियाली ओ हरियाली तो फिर भी देखो किड्डा बड़ा किसानी संघर्ष भी चल रहा है पर इधर भी उस तरह सारा कुछ चल रहा हूँ सूँ मैं खेत के उपर पास गिड़ा जहाँ मरा के लेके आना देखते हैं ना भी जी स्परे की स्परे ने कख जहाँ मोड़ तो दिता मोड़िया तो होया पर थोड़ा जहा पर रुकना नहीं है हाल गलबात जो पंबोला ना पंबोला तो उकने खड़ गया मेरा यदा औखा कम है ना बाकी दुए ने माड़ा माड़ा मुरझाया हुआ है दूआ का बाकी एक बार तो जो फसल चलती है ना जो पानी लगता दबदी जरूर है तो वो बाद हूँ जिकना गाह जाके बराबर दिखन लग जी सारी हूँ देख टब्बा टिल जाए कितने उची है कितने नीवी है कितने कितने कद कुछ कद कुछ ये चीज़ा है चलो हूँ सूँ माड़ा जहाँ खेत उपरों घूम के देखिए जी पिंड आम ही होया करती थी बेरिया कंडिया होण करके थोड़े जहाँ ना लोग फिर लाने तो घट गए पर लंबचू बेर तुम दिखा मैं हम लंबचू बेर साढ़े खेतों के बिल्कुल नज़दीक है साडा वीर कुलदीप उनका घर है तो देख सकते हो बहुत सोहने बेर है पिछे कुछ है कोई प्रॉब्लम पिछे सुक सक गए ये बेर घेंट चीज़ा पूरी है ना एक कुदरती कुदरती चीज़ा ने जड़िया कुदरती फल ने पर मिलते नहीं है छेती छेती इतने तो देख लो अपना लेके आने जाके बाजारा तो यह कंडे वाली बेरी कहते होंगे कि कोई ला अरे बीर ने लाई भी अगे भी खाजी दे सी आके चलो कर दें जो है बढ़िया सो आगा साडा लसन हाँ लसन के ना थोड़ी जी नर्सरी जी भी लाई भी है जो कोई बूटे घटे बदे कितने लाने वाले ये लाग फिर एक बूटा खड़ा ही अपने को नींबू जाति का किनू उपर तुम देख लो बेलां जी भी लगिया हुई की आकूआ यह सारा कुछ है चलो जी मिलते हैं फिर किसी होर वीडियो में।